ਨਹੀਂ, ਸਾਡਾ ਥੋੜ੍ਹਾ ਚਾਚੇ ਤਾਇਆਂ ਨਾਲ ਚੱਲ ਰਿਹਾ ਸੀਗਾ, ਉਸ ਕਰਕੇ ਉਹਨਾਂ ਨੇ ਸਾਡੇ ਨਾਲ ਪੁਲਿਸ ਵਾਲਿਆਂ ਨੇ ਧੱਕੇਸ਼ਾਹੀ ਕਰੀ ਬਹੁਤ ਜ਼ਿਆਦਾ। ਮੈਂ ਆਂਗਣਵਾੜੀ 'ਚ ਲੱਗੀ ਹੋਈ ਹਾਂ, ਮੈਂ ਆਂਗਣਵਾੜੀ 'ਚ ਮੇਰੀ ਹਾਜ਼ਰੀ ਹੈ, ਮੈਂ ਆਂਗਣਵਾੜੀ 'ਚ ਮੌਜੂਦ ਸੀ ਉਸ ਟਾਈਮ, ਮੈਨੂੰ ਉੱਥੋਂ ਖਿੱਚ ਕੇ ਲੈ ਕੇ ਆਏ ਨੇ। ਹਾਂਜੀ, ਕਿਸ ਤਰ੍ਹਾਂ ਤੁਹਾਡੇ ਨਾਲ ਬਸ ਰੁਕੀ ਕੀਤੀ ਪੁਲਿਸ ਵਾਲਿਆਂ ਨੇ? ਬਹੁਤ ਜ਼ਿਆਦਾ ਕੀਤੀ ਜੀ, ਕਦੇ ਇੱਧਰੋਂ ਫੜ ਲਿਆ ਕਰਨ, ਕਦੇ ਇੱਧਰੋਂ, ਕਦੇ ਕਿਵੇਂ ਘੜੀਸ ਦਿਆ ਕਰਨ, ਐਵੇਂ ਧੱਕੇ ਦੇ ਦੇ ਕੇ ਵਿੱਚ ਸਿੱਟਿਆ ਮੈਨੂੰ ਗੱਡੀ ਦੇ। ਆਹ ਮੇਰੇ ਚਾਚਾ ਜੀ ਨੇ, ਇਹਨਾਂ ਨੇ ਮੈਨੂੰ ਵਿੱਚੋਂ ਛਡਵਾਇਆ ਗੱਡੀ ਤੋਂ, ਕੋਈ ਲੇਡੀ ਪੁਲਿਸ ਨਹੀਂ ਸੀ ਉਹਨਾਂ ਨਾਲ, ਕੁਛ ਨਹੀਂ ਸੀ। ਹਾਂਜੀ, ਜੈਨਸ ਨਾਲ, ਕਮਲਜੀਤ ਸਿੰਘ ਨਾਮ ਦਾ, ਉਲਟਾ ਸਾਡੇ 'ਤੇ ਪਰਚਾ ਜੀ, ਕਹਿੰਦਾ ਕਹਿੰਦਾ ਮੇਰੀ ਵਰਦੀ ਖਿੱਚੀ ਇਹਨਾਂ ਨੇ, ਕਹਿੰਦਾ ਮੇਰੀ ਵਰਦੀ ਪਾੜੋ ਮੈਨੂੰ, ਕਹਿੰਦਾ ਮੈਂ ਤੁਹਾਡੇ 'ਤੇ ਇਹੀ ਪਰਚਾ ਕਰੂੰਗਾ। ਕਰਨ ਕੀ ਆਇਆ ਸੀ ਉਹ ਘਰੇ? ਕਰਨ ਕੀ, ਬਸ ਉਹਨਾਂ ਦੀ ਐਫ ਆਈ ਆਰ ਉਹ ਜਿਹੜੀ ਦਿੱਤੀ ਸੀ ਉਹਨਾਂ ਨੇ, ਚਾਚੀ ਨੇ ਸਾਡੀ ਨੇ, ਅਤੇ ਗੁਰਜੀਤ ਕੌਰ ਉਹਦਾ ਨਾਮ, ਅਤੇ ਉਹਦੀ ਨੂੰਹ ਰੀਚਾ ਕੌਰ, ਰੀਚਾ ਰਾਣੀ, ਉਹਨਾਂ ਨੇ ਦਿੱਤੀ ਸੀ ਸਾਡੇ 'ਤੇ ਪਰਚੀ। ਹਾਂਜੀ, ਐਪਲੀਕੇਸ਼ਨ ਕੀ ਦਿੱਤੀ ਤੁਹਾਡੇ ਖਿਲਾਫ? ਬਸ ਜੀ, ਕਹਿੰਦੇ ਇਹਨਾਂ ਨੇ ਸਾਡੀ ਕਣਕ ਕੁਣਕ 'ਚ ਪਤਾ ਨਹੀਂ ਕਾਹਦੇ 'ਚ ਪਾਣੀ ਪਾਤਾ, ਕਹਿੰਦੇ। ਅੱਛਾ, ਹਾਂਜੀ, ਸਿਰਫ ਇੰਨਾ ਕੁ ਮਸਲਾ ਸੀ ਜਿਹਦਾ ਉਹਨੇ ਇੰਨਾ ਵੱਡਾ ਵਕਾਦ ਬਣਾਇਆ। ਹਾਂਜੀ, ਅਤੇ ਮੈਨੂੰ ਧਮਕੀ ਵੀ ਦਿੱਤੀ, ਕਹਿੰਦਾ ਮੈਂ ਤੈਨੂੰ ਆਂਗਣਵਾੜੀ ਦੀ ਪੋਸਟ 'ਤੇ ਲਹਾਊਂਗਾ, ਕਹਿੰਦਾ ਨਹੀਂ, ਮੈਂ ਕਹਿੰਦਾ ਆਪਦੀ ਦਾੜੀ ਬਣਾ ਦੂੰਗਾ, ਇਹ ਗੱਲ ਮੈਨੂੰ ਉਹਨੇ ਬੋਲੀ। ਕੀ ਨਾਮ ਹੈ ਪੁਲਿਸ ਵਾਲੇ ਦਾ? ਜੀ, ਕਮਲਜੀਤ ਸਿੰਘ। ਅੱਛਾ, ਹਾਂਜੀ, ਅਤੇ ASI। ਸਰ, ਇੱਕ ਮੁਲਾਜ਼ਮ ਹੈ ਆਪਕਾ ਜੋ ਇੱਕ ਲੜਕੀ ਔਰਤ ਕੀ ਪਿਟਾਈ ਕਰਕੇ ਉਸਕੋ ਗਾੜੀ ਮੇਂ ਬਿਠਾ ਰਹਾ ਹੈ, ਇਹ ਵੀਡੀਓ ਜਿਹੜੇ ਬਾਰੇ ਤੁਸੀਂ ਹੁਣੇ ਮੈਨੂੰ ਦੱਸਿਆ ਹੈ, ਇਹ ਵੀਡੀਓ ਬਾਰੇ ਮੈਂ ਡਿਟੇਲ 'ਚ ਹੁਣੇ ਤਫਤੀਸ਼ ਕਰਾ ਲੈਂਦੇ ਹਾਂ ਜੀ। ਇਨਫੈਕਟ DSP ਦਿੜਬਾ, ਅਤੇ ਤੁਸੀਂ ਕਹਿ ਰਹੇ ਹੋ ਕਿ 40 ਏਰੀਆ ਦਾ ਮੈਟਰ ਹੈ, DSP ਦਿੜਬਾ ਅਤੇ SP ਹੈੱਡਕੁਆਰਟਰ ਸਾਹਿਬ ਨੂੰ ਮੈਂ ਹੁਣੇ ਕਾਲ ਕਰਕੇ ਉਹਨਾਂ ਦੀ ਡਿਊਟੀ ਲਗਾਉਣਾ, ਵੀਲ ਇਨਵੈਸਟੀਗੇਟ ਦਾ ਮੈਟਰ, ਅਤੇ ਅਗਰ ਕਿਸੇ ਦੀ ਵੀ ਇਹਦੇ ਵਿੱਚ ਪੁਲਿਸ ਔਫਿਸਰ ਦੀ ਵੀ ਜਾਂ ਕਿਸੇ ਦੀ ਵੀ ਕੋਈ ਗਲਤੀ ਹੈ ਤਾਂ ਵੀਲ ਟੇਕ ਐਕਸ਼ਨ ਅਗੇਂਸਟ। ਪੂਰਾ ਮਾਮਲਾ ਜੀ ASI ਆਇਆ ਜੀ, ASI ਪਹਿਲਾਂ ਸਕੂਲ 'ਚ ਗਿਆ, ਮੈਡਮ ਨੂੰ ਜਦੋਂ ਧੱਕੇ ਮਾਰ ਕੇ ਚੱਕਿਆ ਜੀ, ਉੱਧਰੋਂ ਕਮਲਜੀਤ ASI ਉਹਨੂੰ ਚੱਕ ਕੇ ਜੀ ਗੱਡੀ ਨਾਲ ਗੱਡੀ 'ਚ ਬਿਠਾ ਰਿਹਾ ਸੀ, ਜਦੋਂ ਮੈਨੂੰ ਪਤਾ ਲੱਗਿਆ ਵੀ ਮੈਡਮ ਨੂੰ ਚੱਕ ਰਿਹਾ, ਮੈਂ ਆਇਆ ਤਾਂ ਉਹਨੂੰ ਛੁਡਾਉਣ ਲੱਗਿਆ, ਧੱਕੇ ਨਾਲ ਜੀ ਮੈਨੂੰ ਲੈ ਗਏ ਧੱਕੇ, ਅਤੇ ਮੈਨੂੰ ਕੁੱਟਿਆ ਮਾਰਿਆ, ਅਤੇ ਮੇਰੇ ਘਰਵਾਲੀ ਦੇ ਕੱਪੜੇ ਕੁੱਪੜੇ ਪਾੜੇ, ਅਤੇ ਉਹਨੂੰ ਕਹਿੰਦਾ ਵੀ ਮੈਂ ਤੈਨੂੰ ਐਂ ਕਰ ਦੂੰ, ਤੈਨੂੰ ਨੌਕਰੀ ਤੋਂ ਲਾ ਦੂੰ, ਮੈਂ ਆਪਦੀ ਵਰਦੀ ਪਾੜ ਨੂੰ ਸਾਰਾ ਕੁਛ ਕਰਕੇ ਜੀ ਉਹਨੂੰ ਗੱਡੀ 'ਚ ਬਿਠਾਉਣ ਲੱਗਿਆ ਧੱਕੇ ਨਾਲ, ਅਤੇ ਮੈਨੂੰ ਮੁੱਖੀਆਂ ਮੱਕੀਆਂ ਮਾਰ ਕੇ ਗੱਡੀ 'ਚ ਬਿਠਾ ਲਿਆ, ਉਹਦੇ ਨਾਲ ਦੋ ਹੌਲਦਾਰ ਉਹ ਹੋਰ ਨੇ ਜਿਨ੍ਹਾਂ ਦਾ ਮੈਂ ਨਾਂ ਨਹੀਂ ਜਾਣਦਾ, ਅਤੇ ਉਹਨਾਂ ਮੈਂ ਜਦੋਂ ਮੇਰੇ ਸਾਹਮਣੇ ਆ ਗਏ ਮੈਂ ਉਹਨਾਂ ਨੂੰ ਪਹਿਚਾਣ ਲੂੰਗਾ ਜਿਨ੍ਹਾਂ ਨੇ ਮੈਨੂੰ ਬਹੁਤ ਕੁੱਟਿਆ ਜੀ, ਅਤੇ ਇੱਕ ਉਹਨਾਂ ਨਾਲ ਇਹ ਜਦੋਂ ਕਮਲਜੀਤ ਆਇਆ ਜੀ, ਉਹਨਾਂ ਨਾਲ ਕੋਈ ਲੇਡੀ ਪੁਲਿਸ ਨਹੀਂ ਸੀ, ਧੱਕੇ ਨਾਲ ਮੇਰੀ ਘਰਵਾਲੀ ਨੂੰ ਗੱਡੀ 'ਚ ਬਿਠਾਉਣ ਲੱਗ ਰਹੇ ਸੀ, ਅਤੇ ਨਾਲ ਮੇਰੀ ਮੰਮੀ ਨੂੰ ਲੈ ਕੇ ਥਾਣੇ 'ਚ, ਅਤੇ ਸਾਡੇ 'ਤੇ ਪਰਚਾ ਦਿੱਤਾ ਜੀ, ਨਜਾਇਜ਼ ਪਰਚਾ ਦਿੱਤਾ, ਬਿਲਕੁਲ ਨਜਾਇਜ਼। ਅਸੀਂ ਪੰਜਾਬ ਸਰਕਾਰ ਤੋਂ ਇਹ ਮਦਦ ਕਰਦੇ ਹਾਂ ਵੀ ਸਾਡੀ ਮਦਦ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ASI ਕਮਲਜੀਤ ਨੂੰ ਵੱਧ ਤੋਂ ਵੱਧ ਸਖ਼ਤ ਸਜ਼ਾ ਦਿੱਤੀ ਜਾਵੇ। ਕੁੱਟਮਾਰ ਵੀ ਕੀਤੀ? ਬਹੁਤ ਕੁੱਟਮਾਰ ਕੀਤੀ ਹੈ ਜੀ, ਇਹਨਾਂ ਨੇ ਪਰਚਾ ਸਾਨੂੰ ਜੀ ਸਵੇਰੇ 8 ਵਜੇ ਜਾ ਕੇ ਮੈਨੂੰ ਥਾਣੇ 'ਚ ਬੰਦ ਕਰਤਾ ਸੀਗਾ ਜੀ, 9 ਵਜੇ ਦੇ ਕਰੀਬ ਪਰਚਾ ਦਿੱਤਾ ਜੀ ਇਹਨਾਂ ਨੇ, ਦੂਜੇ ਦਿਨ 6 ਵਜੇ ਜੀ ਨਾ 2 ਵਜੇ ਸਾਨੂੰ ਕੋਰਟ 'ਚ ਪੇਸ਼ ਕਰਿਆ ਜੀ, ਕਿੱਥੇ ਕੋਰਟ ਦੇ ਆਰਡਰ ਨੇ, ਜਦੋਂ ਉਹ ਵਗ ਜੇ ਹਵਾ ਲਾਤ 'ਚ ਬੰਦਾ 24 ਘੰਟੇ ਤੋਂ ਬਾਅਦ ਤੁਸੀਂ ਉਹ ਕਰ ਸਕਦੇ ਹੋ, ਸਾਨੂੰ ਸਾਡੇ ਉੱਥੇ ਵੀ ਜਾ ਕੇ ਮੈਨੂੰ ਬਹੁਤ ਕੁੱਟਿਆ ਜੀ, ਦੋ ਨਾਲ ਇਹਦੇ ਹੌਲਦਾਰ ਨੇ ਉਹਨਾਂ ਦੀ ਮੈਂ ਦੱਸ ਵੀ ਸਕਦਾ ਵੀ ਆਹ ਹੌਲਦਾਰ ਨੇ ਮੈਨੂੰ ਦਿਖਾਏ ਜਾਣ, ਇੱਕ ਤਾਂ ਕੰਮ ਕੋਈ ਪਰਚਾ ਨਹੀਂ, ਕਹਿੰਦੇ ਸਾਡੀ ਵਰਦੀ ਪਾੜੀ ਆ, ਧੱਕੇ ਨਾਲ ਆ ਬੜੇ ਸਾਡੇ ਘਰੇ, ਹਜੇ ਅਸੀਂ ਨੇ ਉਹਨਾਂ ਦੀ ਵਰਦੀ ਪਾੜੀ ਆ, ਧੱਕੇ ਨਾਲ ਉਹ ਆ ਕੇ ਬੜੇ ਨੇ, ਅਸੀਂ ਸਾਨੂੰ ਕਹਿੰਦੇ ਨੇ ਇਹਨਾਂ ਦੇ ਸਕੂਲ 'ਚ ਆ ਕੇ ਬੜੇ, ਇਹਨਾਂ ਦੀ ਹਾਜ਼ਰੀ ਪਈ ਹੋਈ ਆ, ਹਾਜ਼ਰੀ ਪੈਣ ਦੇ ਬਾਵਜੂਦ ਇਹਨੂੰ ਸਕੂਲ 'ਚੋਂ ਚੱਕਿਆ, ਅਤੇ ਤਾਂ ਵੀ ਉਹਨਾਂ ਨੂੰ ਨਾਲ ਲੈ ਕੇ ਗੱਡੀ 'ਚ ਬਿਠਾਉਣ ਲੱਗੇ ਵੀ ਹਾਂ ਵੀ ਸਾਡੀ ਵਰਦੀ ਪਾੜੀ ਆ, ਇਸ ਕਰਕੇ ਐਂ ਨਜਾਇਜ਼ ਪਰਚਾ ਹੋਇਆ ਸਾਡੇ, ਹੁਣ ਅੱਜ ਜ਼ਮਾਨਤ ਕਰਾ ਕੇ ਨਜਾਇਜ਼, ਦੇਖੋ ਜੀ ਇਹਨਾਂ ਦੀ ਵੀ ਅੱਜ ਜ਼ਮਾਨਤ ਕਰਾਈ।